ਚਾਰ ਵਜੇ ਤੋਂ ਵੀ ਪਹਿਲਾਂ ਦੇ ਨਹੀਂ ਲੜਕੇ ਉੱਠੇ ਪਏ ਇਹ, ਹੱਥੋਂ ਹੱਥੀ ਕੰਮ ਖਿੱਚੀ ਫਿਰਦੇ। ਜਿਹੜੇ ਕੱਲ ਦੇ ਛੋਲੇ ਭੇਜਦੇ ਸੀ ਮਿੱਤਰੋ, ਉਹ ਸਾਰਿਆਂ ਨੂੰ ਹੁਣ ਸੇਕਾ ਦਵਾ ਦਈਏ, ਤਿਆਰ ਕਰ ਲਈਏ ਅਤੇ ਟਾਈਮ ਨਾਲ ਹੀ ਤਿਆਰ ਕਰਕੇ ਫਿਰ ਚੱਲਾਂਗੇ ਲੰਗਰ ਆ ਕੇ ਰੋਡ ਦੇ ਉੱਤੇ। ਤੈਨੂੰ ਮੈਂ ਕਹਿਣਾ ਪਾਣੀ ਪਾ ਲਈ ਥੋੜ੍ਹਾ ਜਿਹਾ ਹੋਰ, ਕਿਉਂਕਿ ਇੰਨਾ ਕੁ ਹੋਣਾ ਥੋੜ੍ਹਾ ਜਿਹਾ, ਅਤੇ ਜੇਕਰ ਸੇਕਾ ਲੱਗੇ ਤਾਂ ਪਾਣੀ ਉੱਦਾਂ ਘੱਟ ਜਾਣਾ। ਸੂਜੀ ਨੂੰ ਛਾਣਾ ਲਾ ਕੇ ਇਹਦਾ ਬਣਾਵਾਂਗੇ ਕੜਾਹ। ਤੈਨੂੰ ਉੱਠ ਜਾ ਯਾਰ, ਕੀ ਕਰਨ ਡਿਆ ਯਾਰ? ਹੈਰੀ ਹੁਣ ਤੈਨੂੰ ਦੁੱਧ ਵਾਲੀ ਬੋਤਲ ਨਹੀਂ ਨਾ ਦਿੱਤੀ ਮੂੰਹ 'ਚ, ਇੱਕ ਘੰਟਾ ਸੌਣ ਤੋਂ ਬਸ ਅਤੇ ਆਪਾਂ ਰਹਿਣ ਦੇ ਛੋਲੇ, ਰਹਿ ਦੇ ਕੱਲ੍ਹ ਆਵਾਂਗੇ ਸਰੀਰ, ਰਹਿਣ ਦੋ ਕਰ ਦੋ ਬਾਅਦ, ਨੀਂਦਾਂ ਪੂਰੀਆਂ ਕਰ ਲੈਂਦੇ ਪਹਿਲਾਂ। ਅੱਜ ਸ਼ਬੀਲ ਦਾ ਲੰਗਰ ਤਿਆਰ ਹੁੰਦਿਆਂ ਹੁੰਦਿਆਂ 7 ਤੋਂ 8 ਵੱਜ ਹੀ ਜਾਣੇ ਆ, ਅਤੇ ਤਕਰੀਬਨ ਆਸ ਤਾਂ ਹੈਗੀ ਕਿ 8:30 ਤੱਕ ਨਿਕਲ ਜਾਈਏ ਇੱਥੋਂ। ਬਾਕੀ ਵੇਖੋ ਕਿੰਨਾ ਟਾਈਮ ਲੱਗਦਾ ਕਿੰਨਾ ਨਹੀਂ। ਨੌਜਵਾਨਾਂ ਦਾ ਕੰਮ ਨਿਬੇੜਦੇ ਹਾਂ, ਲਾਗਰੀ ਕਾਰਿਆਕ੍ਰਮ ਸ਼ੁਰੂ ਹੋਇਆ ਜੀ। ਲੰਗਰ ਤਿਆਰ ਕਰਕੇ ਮੇਰੀ ਗੱਲ ਸੁਣੋ, ਇੰਨੀ ਨੀਂਦ ਕਿਉਂ ਪਾਈ ਵਿੱਚ? ਇੱਕ ਅੱਖ ਵੀ ਨਹੀਂ ਝੁੱਕ ਕੇ ਦੇਖਦਾ ਉੱਧਰ ਨੂੰ। ਕੁੱਕੂ ਭਾਅ ਪਾ ਫੋਨਾਂ ਟੈਲੀਵਿਜ਼ਨਾਂ ਦੇ ਜੁੜੇ ਸਾਰੇ ਮਿੱਤਰ ਪਿਆਰ ਨੂੰ ਬਹੁਤ ਬਹੁਤ ਸਵਾਗਤ, ਸਤਿ ਸ਼੍ਰੀ ਅਕਾਲ। ਉਮੀਦ ਤੁਸੀਂ ਚੜ੍ਹਦੀ ਕਲਾ ਜਾਵੋਗੇ ਇੱਧਰ ਫੁੱਲ ਚੜ੍ਹਦੀ ਕਲਾ, ਅਤੇ ਪਿਛਲਾ ਵਲੋਗ ਜ਼ਰੂਰ ਤੁਸੀਂ ਵੇਖ ਲਿਆ ਹੋਊਗਾ ਜਿਹਦੇ ਵਿੱਚ ਤਿਆਰੀਆਂ ਕੀਤੀਆਂ, ਸੰਗਰਾਂਦ ਦਾ ਦਿਹਾੜਾ ਤਿਆਰੀਆਂ ਕੀਤੀਆਂ ਸਾਰੀਆਂ ਸ਼ਬੀਲ ਦੀਆਂ, ਅਤੇ ਸਵੇਰ ਦੇ ਲੱਗੇ ਗਏ ਹੁਣ ਲੰਗਰ ਪ੍ਰਸ਼ਾਦਾ ਸਾਰਾ ਤਿਆਰ ਕਰ ਲਿਆ, ਲੈ ਕੇ ਚੱਲੀਏ ਇੱਧਰ ਕਰਨਾ ਭਰਾ ਦੀਪਾ ਵੀਰ ਵੱਡਾ ਭਰਾ ਸਾਡਾ, ਅਤੇ ਜੁੜੇ ਰਹੋ ਵੀਡੀਓ ਦੇ ਵਿੱਚ ਅਤੇ ਮਿਲਦੇ ਹਾਂ ਤੁਹਾਨੂੰ ਜਾ ਕੇ। ਸਾਰਾ ਸਮਾਨ ਲੱਦ ਲੁੱਦ ਲਿਆ ਹੁਣ, ਅਤੇ ਫੋਨ ਆਉਣ ਦੇ ਕਾਲੀਆਂ ਬਣੀ ਚੰਗਾ ਵੀ ਦੀਪਾ, ਬਾਕੀ ਤੁਸੀਂ ਜੁੜੇ ਰਹੋ ਐਂਡ ਤੱਕ, ਤੁਸੀਂ ਜ਼ਰੂਰ ਵੇਖਿਓ ਵੀਡੀਓ। ਅਤੇ ਜੇਕਰ ਕਿਸੇ ਨੇ ਪਿਛਲੀ ਵੀਡੀਓ ਨਹੀਂ ਵੇਖੀ ਉਹ ਜ਼ਰੂਰ ਵੇਖਿਓ, ਅਤੇ ਤੁਸੀਂ ਜੁੜੇ ਰਹੋ, ਅਸੀਂ ਭੱਜ ਕੇ ਜਾਈਏ ਕੰਮ ਕਾਰ ਕਰੀਏ।
ਆ ਨੀ ਸ਼ਾਵਾ ਸ਼ਾਵਾ, ਕਿਸੇ ਨੇ ਪਿੱਠ ਪਿੱਛੇ ਜ਼ੋਰ ਲਾ ਲਿਆ, ਕਿਸੇ ਨੇ ਸਾਹਮਣੇ ਲਾ ਲਿਆ, ਜ਼ੋਰ ਸਾਹਮਣੇ ਲਾਇਆ, ਛੋਟ ਲਈਏ। ਕੋਟਲੀ ਖਾਸ ਦੀ ਨੌਜਵਾਨ ਕਮੇਟੀ ਦਾ ਉਹ ਪ੍ਰਧਾਨ ਹੈ ਜਿਹਦੇ ਇੱਕ ਵਾਰ ਕਹਿਣ ਤੇ ਕਈ ਦਿਨ ਗਾਂਹ ਕਰਤੀ ਸ਼ਬੀਲ। ਪ੍ਰਧਾਨ ਸਾਹਿਬ ਸਵੇਰ ਦੇ ਬੜੇ ਨੀ ਗੁਰਦੁਆਰਾ ਸਾਹਿਬ, ਨੀਂਦਾਂ ਪੂਰੀਆਂ ਕਰਨ ਡੇ, ਤਾਂ ਹੁਣ ਇਹਨੂੰ ਝਾੜੂ ਫੜਾਇਆ ਜੀ। ਕਿਉਂ ਪ੍ਰਧਾਨ ਸਾਹਿਬ, ਸਹੀ ਗੱਲ ਆ ਪ੍ਰਧਾਨ ਸਾਹਿਬ? ਪ੍ਰਧਾਨ ਟੂਟੀ ਲਾਈ ਜਿਹੜਾ ਕੱਜ, ਤਾਂ ਇਗਨੋਰ ਕਰਨ ਡਿਆ ਥੋੜਾ। ਇਹ ਬੰਦੇ ਮਿੱਤਰੋ ਬੀਡੀ ਜੋਨ ਨੂੰ ਬਹੁਤ ਜ਼ਿਆਦਾ ਤਾਵਲੇ ਰਹਿੰਦੇ, ਇਹਨਾਂ ਦੀ ਖਾਸ ਕਰਕੇ ਤਾਂ ਪੱਕਾ ਇੱਕ ਸਿੰਗਲ ਸ਼ੋਟ ਲਾ ਲਿਆ ਜੀ। ਜਾਂ ਤੁਸੀਂ, ਮੈਂ ਇਕੱਲੀ ਆ ਜੀ ਇੱਕ ਫਰੇਮ 'ਚ, ਠੀਕ ਹੈ ਜੀ। ਟੱਬ ਧਰ ਲਏ ਮਿੱਤਰੋ, ਮਤਲਬ ਕਰ ਉਹਨੂੰ ਫੋਨ ਯਾਰ ਪਹਿਲਾਂ। ਹਾਂ, ਸਾਡੇ ਬਾਬਾ ਜੀ ਕੇਰਾ ਸਿੰਘ ਜੀ, ਦੋ ਮੋਤਬਾਰ ਬੰਦੇ ਆਏ, ਬਾਕੀ ਇਹ ਭਰਾਵਾ ਸਾਡਾ ਪ੍ਰਧਾਨ ਨਾਲ ਥੋੜ੍ਹਾ ਪ੍ਰਧਾਨ ਸਵੇਰ ਆਇਆ ਨੀ ਨਾ, ਪ੍ਰਧਾਨ ਉਹਦੇ ਝਾੜੂ ਫੜਾਇਆ ਇੱਥੇ, ਚੱਲ ਗਿਆ ਝਾੜੂ ਦਾ। ਲੋ ਵੀ ਸ਼ਬੀਲ ਭਰ ਗਈ ਆਪਣੀ ਮਿੱਤਰੋ, ਬਲਕਾਰਾ ਮਿਸਤਰੀ ਨਾਲ ਲੱਗੇ ਲਾਗੇ ਲਲਿਤ ਸ਼ਾਹ, ਅੱਗੇ ਵੱਡੀਆਂ ਜੂੰਟਾਂ ਲੱਗੀਆਂ। ਬਾਬਾ ਜੀ ਲਾ ਲਓ ਯਾਰ ਛੇਤੀ, ਨਿੱਕੇ ਤੋਂ ਲੈ ਕੇ ਵੱਡੇ ਤੱਕ ਐਨ ਲੱਗੇ ਸਾਰੇ ਆਪੋ ਆਪਣੀ ਸੇਵਾ ਤੇ। ਆ ਸਿਫਤ ਸਿਫਤ ਬਣਦੀ ਆ ਨਿੱਕੇ ਨਿੱਕੇ ਟੇਂਗਰੂਆਂ ਦੀ। ਰਾਜਵੀਰ, ਉਹ ਰਾਜਵੀਰ ਕੈਸੀ ਹੋ, ਇੱਕ ਆ ਵੀ ਆਇਆ ਜੀ। ਹੋਰ ਭਾਅ ਜੀ, ਓ ਮਾਈ ਗੋਡ, ਹੈਲੋ ਭਾਅ ਜੀ, ਭਾਅ ਜੀ ਕਿੰਨੀਆਂ ਬਾਲਟੀਆਂ ਪੀ ਲਈਆਂ ਭਾਅ ਜੀ? ਵਾਹਿਗੁਰੂ, ਤੁਹਾਡੇ ਵਾਸਤੇ ਕਲਾ ਪਤੀਲਾ ਹੈ ਜੀ, ਚੱਕ ਉਧਰੋਂ। Thank you.
ਸੇਵਾ ਕਰਦੇ ਵੀਰਾਂ ਵਾਸਤੇ ਸਪੈਸ਼ਲ ਬੀਬੀਆਂ ਨੇ ਪਿੰਡੋਂ ਲੰਗਰ ਤਿਆਰ ਕਰਕੇ ਪਹੁੰਚਦਾ ਕੀਤਾ ਜੀ ਟੀ ਰੋਡ ਦੇ ਉੱਤੇ। ਥੋੜ੍ਹੇ ਥੋੜ੍ਹੇ ਕਰਕੇ ਛੱਕੀ ਜਾਣਗੇ ਅਤੇ ਨਾਲ ਨਾਲ ਸੇਵਾ ਭੁਗਤਾਈ ਜਾਣਗੇ। ਬਾਕੀ ਤੁਸੀਂ ਜੁੜੇ ਰਹੋ ਮਿੱਤਰੋ, ਆਨੰਦ ਲਓ ਵੀਡੀਓ ਦਾ। ਨਿੱਕਿਆਂ ਤੋਂ ਲੈ ਕੇ ਵੱਡਿਆਂ ਟੇਂਗਰਿਆਂ ਤੱਕ ਚੜ੍ਹ ਗਏ ਟਰੈਕਟਰਾਂ ਦੇ ਉੱਤੇ। ਚੜ੍ਹ ਜਾਓ ਤੁਸੀਂ ਵੀ, ਚੜ੍ਹ ਜਾਓ। ਟਰੈਕਟਰ 'ਤੇ ਆਇਆ ਸੀਗਾ ਤੂੰ? ਚੱਲ ਟਰੈਕਟਰ 'ਤੇ। ਓਏ ਟਰਾਲੀ 'ਤੇ ਆ, ਟਰਾਲੀ 'ਤੇ ਆ ਮਗਰ, ਟਰਾਲੀ 'ਤੇ ਆਇਓ ਮੇਰਾ ਭਰਾ। ਲਾ ਲਓ ਕੁੰਡੀਆਂ ਦਰਵਾਜ਼ੇ। ਓਏ ਤਾਂ ਗੁੱਲਾ ਕਿੱਥੇ ਭਲਾ? ਜਨਰੇਟਰ ਪਾਓ ਨਾਲ। ਪਤਾ ਨਹੀਂ ਬਾਬੇ, ਟੂਲ 'ਚ ਦੇਖੀ ਗੁੱਲਾ ਹੈਗਾ, ਜਨਰੇਟਰ ਲਾਉਣਾ ਕਿੱਥੇ? ਜਿੱਦਾਂ ਸਵੇਰੇ ਖੁਸ਼ੀ ਖੁਸ਼ੀ ਬੈਠੇ ਨੇ ਟਰਾਲੀਆਂ 'ਚ, ਕਿੱਦਾਂ ਥੱਕਿਆ ਦੇ ਮੂੰਹ ਮੁਰਝਾਏ ਆ ਓਏ ਹਾਏ। ਲੈ ਚਲੋ, ਲੈ ਚਲੋ ਆ ਗਏ ਅਸੀਂ ਵੀ, ਲੈ ਚਲੋ। ਤੈਨੂੰ ਚਲੇ ਸਾਡੀ ਸ਼ਬੀਲ ਦਾ ਮੁਨਸ਼ੀ ਮੁਨੀਮ ਨਹੀਂ ਨਹੀਂ ਇਹ ਸੋਲਰ ਤੇ ਕਰਾਲੀ ਦੀ ਆ। ਪਹਿਲਾਂ ਕਹਿੰਦਾ ਇਹਦੇ ਮਗਰ ਹੀ ਇੰਜਣ ਲਾ ਲੈਂਦੇ। ਚਾਬੀ ਫੜਾ ਯਾਰ, ਗੱਲਾਂ ਹੀ ਆਉਂਦੀਆਂ ਤੈਨੂੰ। ਪਾਣੀ ਵੀ ਮੁੱਕ ਗਿਆ ਤੇ ਟਰੈਕਟਰ ਦੀ ਬੈਟਰੀ ਵੀ ਖਤਮ। ਚਲੋ ਵੀਰੇ, ਝੂਲ ਦੇ ਨਿਸ਼ਾਨਾ ਵਾਲੀ ਟਰਾਲੀ ਮਿੱਤਰੋ ਗਈ ਪਹੁੰਚ ਗੁਰਦੁਆਰਾ ਸਾਹਿਬ। ਬਾਈ ਜੀ ਨਹੀਂ ਮੰਨਦਾ ਸੀ। ਭਾਂਡੇ ਸਮੇਟਦਿਆਂ ਕਮਰਿਆਂ ਨੂੰ ਜਿੰਦਰੇ ਲੱਗੀ ਜਾਂਦੇ। ਸਮਾਪਤੀ ਹੋ ਗਈ ਮਿੱਤਰੋ, ਬਾਹਲੀ ਤਸੱਲੀ ਹੋ ਗਈ। ਲੂ ਵੀ ਬਾਹਲੀ ਪੈਣ ਡਈ ਅੱਜ, ਉਹਦੇ ਕਰਕੇ ਕੰਮ ਪੂਰਾ
ਥੱਕ ਥਕਾਵਟ ਵਾਲਾ ਹੋਇਆ ਪਿਆ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਮਾੜੀ ਮੋਟੀ ਸਾਂਝ ਸੁੰਝ ਕਰਕੇ, ਗੱਲਾਂ ਬਾਤਾਂ ਸਾਂਝੀਆਂ ਕਰਕੇ ਅਤੇ ਵੀਡੀਓ ਤੁਹਾਨੂੰ ਦਿਖਾ ਦਿੱਤੀ ਆ। ਅਤੇ ਜਿਹੜਾ ਵੀਰਾਂ ਭਰਾਵਾਂ ਨੇ ਸੇਵਾਵਾਂ ਭੇਜੀਆਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਚਲੋ ਸਾਨੂੰ ਆਪਾਂ ਧੰਨਵਾਦ ਕਰਨ ਵਾਲੇ ਕੌਣ ਹੁੰਦੇ, ਮਹਾਰਾਜ ਦੇ ਦਰ 'ਤੇ ਭੇਜੀਆਂ ਉਹਨਾਂ ਨੇ, ਤੁਸੀਂ ਕਹਿਣਾ ਚਾਹੁੰਦੇ ਭਾਅ ਜੀ? ਆਪਾਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਾਰੇ ਵੀਰ ਭਰਾਵਾਂ ਦਾ। ਹਾਂ, ਅਤੇ ਜਿਹੜੇ ਅੱਜ ਇੱਕੋ ਸੱਦੇ ਦੇ ਕਹਿਣ 'ਤੇ ਪਹੁੰਚੇ, ਕਿਉਂਕਿ ਇਹਦਾ ਕੋਈ ਪਹਿਲਾਂ ਪਲੈਨ ਨਹੀਂ ਸੀਗਾ ਛਬੀਲ ਕਰਨ ਦਾ, ਛਬੀਲ ਲਾਉਣ ਦਾ। ਅਤੇ ਕੱਲ੍ਹ ਪਰਸੋਂ ਹੀ ਗੱਲ ਬਣੀ ਅਤੇ ਮੈਸੇਜ ਪਾਇਆ, ਨਾਲੇ ਸਾਰਿਆਂ ਨੇ ਸੇਵਾ ਭੇਜੀ ਲਾਗੀ ਛਬੀਲ। ਬਹੁਤ ਧੰਨਵਾਦ ਤੁਸੀਂ ਜੋ ਦੇਖਿਆ। ਬਾਕੀ ਇੱਥੇ ਹੀ ਵੀਡੀਓ ਦੀ ਐਂਡਿੰਗ, ਮਿਲਦੇ ਕਿਸੇ ਵਾਲੀ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ, ਲਾਈਕ ਸ਼ੇਅਰ ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਥੱਕ ਥਕਾਵਟ ਬਹੁਤ ਹੋ ਗਿਆ, ਜਾ ਕੇ ਨਹਾਈਏ ਧੋਈਏ ਸੋਈਏ। ਚੰਗਾ ਵੀ ਮਿੱਤਰੋ, ਸਤਿ ਸ਼੍ਰੀ ਅਕਾਲ।